ਦੁਨੀਆ ਵਿੱਚੋਂ ਆਉਣ ਵਾਲੀ ਜੋ ਇਸ ਦੇਸ਼ ਦੀ ਜ਼ਿੰਮੇਵਾਰ ਫੋਰਸ ਹੈ, ਜੋ ਬੱਚੇ ਨੇ ਉਹ ਵੀ ਮੈਂ ਸਮਝਾਂ ਵੱਡੇ ਖਿਡਾਰੀ ਨਿਕਲਣਗੇ, ਜਿਹੜਾ ਨਾਂ ਰੋਸ਼ਨ ਕਰਨਗੇ ਔਰ ਖਿਡਾਰੀ ਮੈਂ ਸਾਹਮਣੇ ਸਪੋਰਟਸਮੈਨ ਸਪਿਰਟ ਐਸੀ ਹੈ ਜਿਹੜੀ ਅੱਜ ਦੇ ਯੁੱਗ ਵਿੱਚ ਸਭ ਤੋਂ ਖਤਰਨਾਕ ਦੁਸ਼ਮਣ ਕੋਲੋਂ ਸਾਨੂੰ ਬਚਾ ਸਕਦੀ ਹੈ। ਹੋਰਾਂ ਖਤਰਨਾਕ ਦੁਸ਼ਮਣ ਸਮਾਜ ਸੇਵਾ ਜਥੇਬੰਦੀਆਂ ਨੂੰ ਅੱਗੇ ਆਉਣ ਦੀ, ਪੁਰਾਣੇ ਸਪੋਰਟਸਮੈਨਾਂ ਨੂੰ ਅੱਗੇ ਆਉਣ ਦੀ, ਪੜ੍ਹਿਆ ਲਿਖਿਆ ਰਿਟਾਇਰ ਅਫਸਰਾਂ ਨੂੰ ਅੱਗੇ ਆਉਣ ਦੀ ਕਿ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੀ ਨਸਲ ਨੂੰ, ਦੇਸ਼ ਦੇ ਵਾਸੀਆਂ ਨੂੰ ਆਪਣੇ ਭੈੜਿਆ ਨਸ਼ਿਆਂ ਤੋਂ ਬਚਾ ਸਕੀਏ ਅਤੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸਪੋਰਟਸ ਨਾਲ ਜੋੜ ਸਕੀਏ। ਮੈਨੂੰ ਅੱਜ ਇਸ ਤੋਂ ਪਹਿਲਾਂ ਮੌਕਾ ਮਿਲਿਆ ਜਿੱਥੇ ਸਾਡੇ ਦੇਸ਼ ਦੀ ਸ਼ਾਨ DIG ਪਹਿਲਵਾਨ ਕਰਤਾਰ ਸਿੰਘ, ਜਿਹੜਾ ਕਿ ਹਿੰਦੁਸਤਾਨ ਦਾ ਸਿਰ ਉੱਚਾ ਕਰਕੇ ਸੋਨੇ ਦਾ ਤਖਮਾ ਦੁਨੀਆ ਵਿੱਚੋਂ ਜਿੱਤ ਕੇ ਲਿਆਇਆ ਸੀ, ਉਹਨੇ ਇੰਟਰਨੈਸ਼ਨਲ ਲੈਵਲ ਦਾ ਟੂਰਨਾਮੈਂਟ ਕਰਵਾਇਆ ਵਾ, ਚੈਂਪੀਅਨਸ਼ਿਪ ਕਰਵਾਈ ਹੈ ਸ਼ਹੀਦ ਭਗਤ ਸਿੰਘ ਦੀ ਯਾਦ ਵਿੱਚ। ਔਰ ਉਸ ਚੈਂਪੀਅਨਸ਼ਿਪ ਦੇ ਵਿੱਚ ਜਾਪਾਨ ਤੋਂ, ਕੋਰੀਆ ਪਹਿਲਾਂ ਮੇਰੇ ਤੋਂ ਕੁਝ ਵਜ਼ੀਰ ਗਏ, ਲੇਕਿਨ ਮੈਂ ਉੱਥੇ ਇੱਕ ਘੰਟਾ ਉੱਥੇ ਹਾਂ